शिव है जहां, शिव है जहां, हर से की रहमत वहां, शिव है जहां, शिव है जहां, हर से की रहमत वहां।
ਚਾਦਰੇ ਲਗਾਉਣੀ ਕਿਉਂ ਸੌ ਸੌ ਕਦੀ ਹੋਗੀ ਕਦੀ ਹੋਗੀ ਕਦੀ ਬਾਹਰ ਜੰਮਚਾਰੀ ਕਦੀ ਅੱਜ ਮੇਰੇ ਪੂਰੇ
भाई साहब सारे अंदर सीए आलू बैठो दस मिनट हाजरी भर के जाओ हाँ ऊपर से कम आ जाओ आया तुम दोस्त कोई कहे है मैनू भैणा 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 जाना नहीं तुहानू मेरे वजो किसी ने कहना तुम खड़े भी देखो कि जगह ते है नाले भोले शंकर जी का दरबार है नाले मड़िया जे चले गए कोई ना कोई जैम चीज चिंबड़ जू बह जाओ इतने बह जाओ हाजरी भर के जाओ रोटी सारी उम्र खानी है मालिक ने दई जानी घर के कम भी हो जाने कोई कहे है मैनू दीवाने कौन तुसी सारे दीवाने बैठे हो भोले शंकर जी दे मंगदा खैर मैं तेरे दीवाने दी ते तेरे हाथ पैरा तू इंसाफ कर दे ओ ते ओ बदन कतरा मेरे आनू ते लगी दिला जो मेल नू साफ कर दे ते लगी दिला जो मेल नू कहंदे ने राम नाम दा कीता भावें पुठा भावें सिद्धा मैं चाहवांगा हुण भोले शंकर जी की सोच सारी संगत एक बार अपनी अपनी जगह से खड़ी हो जाए तो नजारा आनंद ही होर आज मैं भी थोड़े ना सारे We'll be right back.
ਫੈਮਲੀ ਨੂੰ ਲੈ ਕੇ ਆਓ ਭੋਲੇ ਦੀ ਬਰਾਤ ਹੁਣ ਸਾਰਿਆਂ ਨੇ ਪੱਗ ਪੀਤੀ ਰੱਜ ਰੱਜ
ਸਾਡਾ ਪਰਿਵਾਰ ਸਾਡੇ ਪਿਤਾ ਜੀ ਬੈਠੇ ਆ, ਇਹ ਸਾਰਾ ਸਾਡਾ ਹੀ ਪਰਿਵਾਰ ਹੈ, ਇਹ ਸਾਡੇ ਸਾਰੇ ਆਪਣੇ ਨੇ। ਇਹਦੇ ਵਿੱਚ ਅਸੀਂ ਜੋ ਕੁਛ ਵੀ ਗਾਇਆ, ਜਿੰਨਾ ਕੁ ਵੀ ਗਾਇਆ, ਮੈਂ ਆਪਣਾ ਮਨ ਸਮਝ ਕੇ ਗਾ ਗਿਆ, ਵਰਨਾ ਗਾਉਣਾ ਤਾਂ ਮੇਰੇ ਕੋਲ ਤਾਂ ਬਹੁਤ ਹੀ ਦੂਰ ਹੈ। ਮੇਰਾ ਛੋਟਾ ਵੀਰ ਗਾਉਂਦਾ, ਇਹਦੇ ਨੂੰ ਦੇਖ ਕੇ ਸਾਡੀ ਛਾਤੀ ਜਿਹੜੀ ਹੈ ਚੁੰਡੀ ਹੋ ਜਾਂਦੀ ਹੈ। ਇਹਨਾਂ ਦੇ ਕੋਲ ਗੁਰੂ ਸਾਹਿਬ ਨੇ ਕਰਾ ਬਹੁਤ ਇਹਨੇ ਮਿਹਨਤ ਕੀਤੀ, ਛੋਟੇ ਨੇ ਬਹੁਤ ਵਧੀਆ ਉਸ ਟਾਈਮ ਸਟੂਡੀਓ ਹੈ ਇਸਦਾ ਆਪਣਾ ਖਰੜ ਦੇ ਵਿੱਚ। ਸਰ ਤਾਲੀ ਮਾਰਦੇ ਇੱਕ ਵਾਰ ਜ਼ੋਰ ਦਾ ਸਾਡੇ ਵਿਨੇ ਪ੍ਰਿੰਸ ਜੀ ਲਈ ਜ਼ੋਰ ਦਾ ਤਾਲੀਆਂ। ਤੁਸੀਂ ਸੁਣੀ ਹੋਏਗੀ ਦੀਪਕ ਐਂਡ ਪਾਰਟੀਆਂ ਦੇ ਫੋਟੋਆਂ ਦੀ, ਔਰ ਇੱਕ ਵਾਰ ਜ਼ੋਰ ਦਾ ਤਾਲੀ ਮਾਰ ਦੋ ਸਾਡੇ ਉਸਤਾਦ ਲੋਕ ਸ਼ਿਵ ਕੁਮਾਰ ਖੱਕੜ ਜੀ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਰਹਿਮਤ ਸਦਕਾ ਅੱਜ ਤੁਹਾਡੇ ਵਿਚਕਾਰ ਮੁੜ ਕੇ ਦੋ ਗੱਲਾਂ ਕਰ ਰਹੇ ਹਾਂ। ਜੇ ਚੰਗਾ ਲੱਗਿਆ ਇੱਕ ਵਾਰ ਜ਼ੋਰ ਦਾ ਤਾਲੀ ਮਾਰ ਦੋ, ਬੜੀ ਜ਼ੋਰ ਦਾ ਤਾਲੀ, ਜ਼ੋਰ ਦਾ ਤਾਲੀ, ਬਹੁਤ ਸੋਹਣੀ ਰਸਮ ਹੈ, ਜਿਹੜਾ ਤਾਲੀ ਨਾ ਵਜਾਵੇ ਉਹਨੂੰ ਕਸਮ ਹੈ। ਜ਼ੋਰ ਦਾ ਤਾਲੀ ਪਲੀਜ਼ ਆਪਣੇ ਨਾਂ ਤੇ ਮਾਰ ਦੋ, ਬੜਾ ਅੱਛਾ ਲੱਗਦਾ ਹੈ। ਔਰ ਆਰ ਟੀਵੀ ਬੰਦ ਜੋ ਕਿ ਇਸ ਪ੍ਰੋਗਰਾਮ ਨੂੰ ਬਿਲਕੁਲ ਲਾਈਵ ਦਿਖਾ ਰਹੇ ਨੇ, ਪੂਰੀ ਟੀਮ ਦਾ ਉਚੇਚੀ ਤੌਰ ਤੇ ਜਿੰਨੇ ਵੀ ਮੇਰੇ ਨਾਚ ਹਸਤੀਆਂ ਤੇ ਤਸ਼ਰੀਫ ਫਰਮਾਨ ਨੇ, ਰਿਸਪੈਕਟਿਵ ਪਰਸਨੈਲਿਟੀ ਤੇ ਤਸ਼ਰੀਫ ਫਰਮਾਨ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵੈਲਕਮ ਹੈ, ਮੇਰਾ ਸਲਾਮ ਹੈ, ਸਜਦਾ ਇਕਬਾਲ, ਸਜੀਨ ਸ਼ਾਹ, ਪੂਰੇ ਸੰਗੀਤਕ ਪਰਿਵਾਰ ਦੇ ਨਾਤੇ ਜ਼ੋਰ ਦਾ ਤਾਲੀ ਮਾਰ ਦਿਓ ਪਲੀਜ਼, ਐਡੀ ਕੀ ਹਾਜ਼ਰੀਆਂ ਕਬੂਲ ਕਰਿਓ, ਕਿਉਂਕਿ ਅਕਸਰ ਹੀ ਮੈਨੇ ਸੁਣਾ ਹੈ ਕਿ ਜਿੰਦਾ ਰਹੇਗੇ ਤੋ ਮਿਲਤੇ ਰਹੇਗੇ, ਮੈਨੇ ਸੁਣਾ ਹੈ ਕਿ ਜਿੰਦਾ ਰਹੇਗੇ ਤੋ ਮਿਲਤੇ ਰਹੇਗੇ, ਬਸ ਮੈਂ ਤਾਂ ਇਹੀ ਕਹੂੰਗਾ ਕਿ ਮਿਲਤੇ ਰਹੇਗੇ ਤੋ ਜਿੰਦਾ ਰਹੇਗੇ। ਸੋ ਬੋਲ ਸ਼ੰਕਰ ਭਗਵਾਨ ਕੀ ਜਟਾਧਾਰੀ ਕੀ।